देखो जो फलौर नजदीक पिंड खहरा के कोल खेतों के चार लोग अपने समान समेत बैठे सन। जो उन्होंने पूछा कि किथे जाना है तो उन्होंने दसिया कि वह चार दिन पहला करतारपुर साहब तो पैदल यूपी ले निकले सन, पर अज चार दिन बाद फिलौर पहुंचे हैं। मजदूरों की यह गल जदों फिलौर के विधायक बलदेव खहरा ने सुनी तो वह तुरंत मौके पर पहुंचे। उन्होंने हाल चाल पुछण तो बाद SDM वनीत कुमार को सूचित किया गया, जिसके बाद पुलिस की मदद नाल उन्होंने जलंधर भेज दिया गया है। इन्होंने दसिया भी सानू चार दिन हो गया इतने आया नूं, और ये दस दे भी रोटी जिहड़ी हैगी आ जदों कोई दे दिंदा ते मंग के खा लईदी आ। मैं समझदा भी करतारपुर तो बाद इन्होंने जलंधर क्रॉस किया, जलंधर तो बाद फगवाड़ा लंघ के आए आ, फगवाड़ा तो बाद गुराया लंघ के आए आ, गुराया तो बाद हुण फलौर दे नेड़े पहुँच गए, और रस्ते दे विच किसी ने भी कोई प्रबंध नहीं किया। ਸਰਕਾਰਾਂ ਵੱਲੋਂ ਪੂਰਾ ਪ੍ਰਬੰਧ ਕੀਤਾ ਜਾਊਗਾ ਅਤੇ ਉਹ ਜਿਹੜਾ ਪ੍ਰਬੰਧ ਹੈ ਉਹ ਕਿਤੇ ਵੀ ਜਿਹੜੇ ਰੁਕੇ ਨੇ ਉਹਨੂੰ ਰਹਿਣ ਲਈ ਔਰ ਰੋਟੀ ਪਾਣੀ ਦਾ ਪੂਰਾ ਪ੍ਰਬੰਧ ਹੋਊਗਾ। ਪਰ ਮੈਂ ਹੈਰਾਨ ਹਾਂ ਇਸ ਗੱਲ ਤੋਂ ਬਈ ਇਹ ਪ੍ਰਵਾਸੀ ਜਿਹੜੇ ਵਿਚਾਰੇ ਯੂਪੀ ਦੇ ਰਹਿਣ ਵਾਲੇ ਨੇ, ਤਕਰੀਬਨ ਕਰਤਾਰਪੁਰ ਤੋਂ ਅਜੇ ਦੱਸਦੇ ਨੇ ਵੀ ਚਾਰ ਦਿਨ ਸਾਨੂੰ ਤੁਰਿਆਂ ਨੂੰ ਹੋ ਗਿਆ, ਕਿਉਂਕਿ ਪਿੰਡ ਨਾਲ ਹੈ ਰੋਡ ਦੇ ਉੱਤੇ ਇਹਨਾਂ ਨੂੰ ਇੱਥੇ ਨਿਗਾਹ ਪਈ ਤਿੰਨ ਨੂੰ ਮਿਲੇ, ਅਤੇ ਇਹਨਾਂ ਨੇ ਦੱਸਿਆ ਵੀ ਸਾਨੂੰ ਚਾਰ ਦਿਨ ਹੋ ਗਿਆ ਇੱਥੇ ਆਇਆਂ ਨੂੰ, ਔਰ ਇਹ ਦੱਸਦੇ ਬਈ ਰੋਟੀ ਜਿਹੜੀ ਹੈਗੀ ਆ ਜਦੋਂ ਕੋਈ ਦੇ ਦਿੰਦਾ ਤਾਂ ਮੰਗ ਕੇ ਖਾ ਲਈਦੀ ਆ। ਮੈਂ ਸਮਝਦਾ ਵੀ ਕਰਤਾਰਪੁਰ ਤੋਂ ਬਾਅਦ ਇਹਨਾਂ ਨੇ ਜਲੰਧਰ ਕ੍ਰੋਸ ਕੀਤਾ, ਜਲੰਧਰ ਤੋਂ ਬਾਅਦ ਇਹ ਫਗਵਾੜਾ ਲੰਘ ਕੇ ਆਏ ਆ, ਫਗਵਾੜਾ ਤੋਂ ਬਾਅਦ ਗੁਰਾਇਆ ਲੰਘ ਕੇ ਆਏ ਆ, ਗੁਰਾਇਆ ਤੋਂ ਬਾਅਦ ਹੁਣ ਫਲੌਰ ਦੇ ਨੇੜੇ ਪਹੁੰਚ ਗਏ, ਔਰ ਉਹ ਰਸਤੇ ਦੇ ਵਿੱਚ ਕਿਸੇ ਨੇ ਵੀ ਕੋਈ ਪ੍ਰਬੰਧ ਨਹੀਂ ਕੀਤਾ, ਔਰ ਸਰਕਾਰ ਦੇ ਕਿਸੇ ਵੀ ਨੁਮਾਇੰਦੇ ਨੇ ਜਿਹੜਾ ਹੈਗਾ ਕਿਤੇ ਵੀ ਜਿਹੜਾ ਇਹਨਾਂ ਨੂੰ ਰੱਖਣ ਦਾ ਕੋਈ ਪ੍ਰਬੰਧ ਨਹੀਂ ਹੈ, ਔਰ ਕਿਸੇ ਨੇ ਵੀ ਇਹਨਾਂ ਨੂੰ ਪੁੱਛਿਆ ਨਹੀਂ ਹੈ ਵੀ ਤੁਸੀਂ ਮਤਲਬ ਜਿਹੜਾ ਹੈਗਾ ਦੁੱਖ 'ਚੋਂ ਜਾਂ ਕੀ ਗੱਲ ਹੈ। ਕਿਉਂਕਿ ਇੱਕ ਤਾਂ ਜ਼ਰੂਰ ਹੈ ਵੀ ਇਹ ਰੋਜ਼ੀ ਰੋਟੀ ਦੀ ਖਾਤਰ ਆਏ ਸੀ, ਪਰ ਹੁਣ ਪਰਿਵਾਰਾਂ ਦੇ ਕੋਲ ਜਾਣਗੇ ਕਿਉਂਕਿ ਸਰਕਾਰ ਵੱਲੋਂ ਲੋਕਡਾਊਨ ਕਰ ਦਿੱਤਾ ਗਿਆ ਸੀ। ਪਰ ਮੈਂ ਸਮਝਦਾ ਵੀ ਸਰਕਾਰਾਂ ਨੂੰ ਇਸ ਪਾਸੇ ਵੀ ਧਿਆਨ ਦੇਣਾ ਚਾਹੀਦਾ, ਜਿੱਦਾਂ ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਜਿਹੜੇ ਸ਼ਰਧਾਲੂ ਦਰਸ਼ਨਾਂ ਵਾਸਤੇ ਗਏ ਹੋਏ ਸੀ ਉਹਨਾਂ ਦੇ ਲਈ ਸਪੈਸ਼ਲ ਸਰਕਾਰ ਕੋਲੋਂ ਪ੍ਰਬੰਧ ਕਰਕੇ ਜਿਹੜਾ ਆ ਅੱਜ ਉਹ ਪੰਜਾਬ ਦੇ ਵਿੱਚ ਭੇਜੇ ਆ। ਅਤੇ ਇੱਦਾਂ ਹੀ ਜਿਹੜਾ ਹੈ ਇਹਨਾਂ ਦਾ ਵੀ ਜਿਹੜਾ ਸਰਕਾਰਾਂ ਨੂੰ ਸੋਚਣਾ ਚਾਹੀਦਾ, ਚਾਹੇ ਇਹ ਮਤਲਬ ਰਹਿਣ ਵਾਲੇ ਤਾਂ ਦੇਸ਼ ਦੇ ਨੇ ਨਾ, ਭਾਰਤ ਦੇਸ਼ ਦੇ ਨੇ, ਸਟੇਟਾਂ ਵੱਖਰੀਆਂ ਵੱਖਰੀਆਂ ਹੋ ਸਕਦੀਆਂ, ਕੋਈ ਨਾ ਕੋਈ ਕਾਮਨ ਪਲੇਟਫਾਰਮ ਇੱਦਾਂ ਦਾ ਤਿਆਰ ਹੋਣਾ ਚਾਹੀਦਾ ਵੀ ਜਿਹੜਾ ਵੀ ਚਾਹੇ ਕਿਸੇ ਵੀ ਸਟੇਟ ਦੇ ਵਿੱਚ ਕੋਈ ਆਗੂ ਫਸਿਆ ਉਹਨੂੰ ਕਿੱਦਾਂ ਲੈ ਕੇ ਜਾਣਾ, ਜਿਨ ਜਾਂ ਨਹੀਂ ਵੀ ਲੈ ਕੇ ਜਾਣਾ, ਜਿੰਨਾ ਚਿਰ ਜਿਸ ਜਗ੍ਹਾ ਤੁਹਾਨੂੰ ਰੱਖਣਾ ਉਹਦਾ ਪ੍ਰਬੰਧ ਜਿਹੜਾ ਹੈਗਾ ਉਹਦਾ ਕਰਨ ਦਾ ਕੀ ਤਰੀਕਾ ਹੈ। ਸੋ ਮੈਂ ਸਮਝਦਾ ਵੀ ਇਹਦੇ ਲਈ ਜਿਹੜਾ ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ। ਬਾਕੀ ਠੀਕ ਹੈ, ਦੇਰ ਹੈ, ਦਰੁਸਤ ਹੈ, ਪੰਜਾਬ ਗੌਰਮੈਂਟ ਵੱਲੋਂ ਵੀ ਦੋ ਦਿਨ ਪਹਿਲਾਂ ਫੋਨ ਆਇਆ ਸੀ ਕਿ ਅਸੀਂ ਵਿਧਾਨ ਸਭਾ ਦੇ ਵਿੱਚ ਇੱਕ ਜਿਹੜਾ ਕੰਟਰੋਲ ਰੂਮ ਸਥਾਪਿਤ ਕੀਤਾ ਹੈ ਜਿਹਦੇ ਵਿੱਚ ਵੱਖ ਵੱਖ ਸਟੇਟਾਂ ਦੇ ਵਿੱਚ ਜਿੱਥੇ ਕੋਈ ਫਸਿਆ ਹੋਇਆ ਉਹਦੀ MLAs ਇੰਟੀਮੇਸ਼ਨ ਦੇਣ, ਤਾਂ ਉਹਦੇ ਤਹਿਤ ਮੈਂ ਮੁਠੱਡਾ ਕਲਾਂ ਤੋਂ ਜਾਂ ਹੋਰ ਕੁਛ ਉਹ ਵੀ ਲੈਟਰ ਸੈਂਡ ਕੀਤੀ, ਉਹਦੀ ਡਿਟੇਲ ਵੀ ਸੈਂਡ ਕੀਤੀ ਆ। ਲੱਗਦਾ ਮੈਨੂੰ ਵੀ ਉਹ ਜਿਹੜਾ ਹੈਗਾ ਗੌਰਮੈਂਟ ਇਹਦੇ ਵੱਲ ਧਿਆਨ ਦੇਊਗੀ, ਪਰ ਮੈਂ ਮੰਨ ਕੇ ਚੱਲਦਾ ਔਰ ਇਹ ਸੋਚਣ ਦੀ ਲੋੜ ਹੈ ਵੀ ਅੱਜ ਮਹੀਨਾ ਹੋ ਗਿਆ, ਇੱਕ ਮਹੀਨੇ ਤੱਕ ਵੀ ਅਸੀਂ ਜਿਹੜਾ ਹੈਗਾ ਇਹੀ ਨਹੀਂ ਪ੍ਰਬੰਧ ਕਰ ਪਾਏ ਵੀ ਜਿਹੜੇ ਫਸੇ ਹੋਏ ਨੇ ਜਾਂ ਜਿਹੜੇ ਰੋਜ਼ੀ ਰੋਟੀ ਦੀ ਖਾਤਰ ਦੂਜੀਆਂ ਸਟੇਟਾਂ ਉਹ ਰੱਖਣੇ ਕਿੱਥੇ ਆ, ਤਾਂ ਬਹੁਤ ਵੱਡਾ ਫੇਲੀਅਰ ਹੈ। ਇਹਦੇ ਸਰ ਇੱਕ ਹੋਰ ਵੱਡਾ ਹੋਰ ਵੀ ਕੁਐਸਚਨ ਆ ਕਿ ਇਹਦੇ 'ਚ ਵੀ ਇੱਕ ਦੋ ਰਾਏ ਨੇ, ਅਮੀਰਾਂ ਲਈ ਅਲੱਗ ਪ੍ਰਬੰਧ ਆ, ਗਰੀਬਾਂ ਲਈ ਅਲੱਗ ਪ੍ਰਬੰਧ ਆ। ਜਿਹੜੇ ਅਮੀਰ ਜ਼ਿਆਦੇ ਜਿਨ੍ਹਾਂ ਦੇ ਬੱਚੇ ਅਮੀਰਾਂ ਦੇ ਕੋਟਾ 'ਚ ਪੜ੍ਹਦੇ ਸੀ ਉਹਦੇ ਲਈ VIP ਬੱਸਾਂ ਗਈਆਂ ਕੋਟਾ ਲੈਣ ਲਈ, ਪਰ ਜਿਹੜੇ ਗਰੀਬ ਬੰਦੇ ਨੇ ਅਲੱਗ ਅਲੱਗ ਸਟੇਟਾਂ ਨੇ ਭੇਜੀਆਂ
ਜਿੱਦਾਂ ਯੂਪੀ ਨੇ ਭੇਜਤੀਆਂ, ਮਹਾਰਾਸ਼ਟਰ ਨੇ ਭੇਜਤੀਆਂ, ਪਰ ਜਿਹੜੇ ਗਰੀਬ ਬੰਦੇ ਨੇ ਉਹਦੇ ਲਈ ਕੋਈ ਸਟੇਟ ਕੋਈ ਨਹੀਂ ਸੋਚ ਰਹੀ। ਮੈਂ ਕਹਿੰਦਾ ਜੀ, ਸੁਣਨ ਦੇ ਵਿੱਚ ਤਾਂ ਇਹ ਵੀ ਦੇਖਣ ਨੂੰ ਆਇਆ ਵੀ ਜਿਹੜੇ ਚਾਰਟਰਡ ਪਲੇਨ ਭੇਜੇ ਗਏ ਜਿਹੜੇ ਮਤਲਬ ਲਿਆਉਣ ਵਾਸਤੇ, ਪਰ ਇੱਦਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਜਿਨ੍ਹਾਂ ਨੇ ਭਾਰਤ ਦੀ ਧਰਤੀ 'ਤੇ ਜਨਮ ਲਿਆ ਹੈ ਉਹ ਚਾਹੇ ਗਰੀਬ ਹੈ ਚਾਹੇ ਅਮੀਰ ਹੈ, ਹੈ ਤਾਂ ਇਨਸਾਨ। ਔਰ ਅੱਜ ਦੀ ਡੇਟ ਦੇ ਵਿੱਚ ਜਦੋਂ ਕੋਈ ਨਹੀਂ ਕਿਸੇ ਦੀ ਬਾਂਹ ਫੜਦਾ ਤਾਂ ਘੱਟੋ ਘੱਟ ਗੌਰਮੈਂਟ ਜਿਹੜੀ ਹੈ ਉਹ ਗੌਰਮੈਂਟ ਉਹਨਾਂ ਦਾ ਪਰਿਵਾਰ ਹੁੰਦੀ ਹੈ, ਔਰ ਗੌਰਮੈਂਟ ਨੇ ਹੀ ਔਖੇ ਸਮੇਂ ਦੇ ਵਿੱਚ ਬਾਂਹ ਫੜਨੀ ਹੁੰਦੀ ਹੈ। ਇਹਦੇ ਲਈ ਜਿਹੜਾ ਇਹ ਨਹੀਂ ਹੋਣਾ ਚਾਹੀਦਾ, ਅੱਜ ਨਾ ਧਰਮ ਦੇਖਣ ਦੀ ਲੋੜ ਹੈ, ਨਾ ਕਾਸਟ ਦੇਖਣ ਦੀ ਲੋੜ ਹੈ, ਨਾ ਗਰੀਬੀ ਦੇਖਣ ਦੀ ਲੋੜ ਹੈ, ਨਾ ਅਮੀਰੀ ਦੇਖਣ ਦੀ ਲੋੜ, ਕਿਸ ਚੀਜ਼ ਦੇਖਣ ਦੀ, ਸਿਰਫ ਇੱਕ ਬਈ ਜ਼ਰੂਰਤ ਕਿਹਨੂੰ ਹੈ ਅਤੇ ਲੋੜਵੰਦ ਕੌਣ ਹੈ, ਇਹ ਦੋ ਚੀਜ਼ਾਂ ਦੇਖਣ ਦੀ ਲੋੜ ਹੈ, ਔਰ ਮੁਸ਼ਕਿਲ 'ਚ ਕੌਣ ਹੈ, ਇਹਨਾਂ ਦਾ ਹੱਲ ਜਿਹੜਾ ਕਰਨਾ ਜ਼ਰੂਰੀ ਹੈ। ਬਾਕੀ ਸਾਰਾ ਕੁਝ ਛੱਡ ਦੇਣਾ ਚਾਹੀਦਾ, ਸਿਆਸਤ ਲਈ ਬੜਾ ਟਾਈਮ ਹੈ, ਹੋਰ ਕੰਮਾਂ ਲਈ ਬੜਾ ਟਾਈਮ ਹੈ, ਪਰ ਮੇਨ ਅੱਜ ਇਹ ਆ ਵੀ ਜਿਹੜਾ ਫਸਿਆ ਉਹਨੂੰ ਕੱਢਣਾ ਕਿੱਦਾਂ ਅਤੇ ਲੋੜਵੰਦ ਦੀ ਜਿਹੜੀ ਮਦਦ ਕਿੱਦਾਂ ਕਰਨੀ। ਸਰ ਇਹਨਾਂ ਦਾ ਕੀ ਪ੍ਰਬੰਧ ਕੀਤਾ ਜਾ ਰਿਹਾ? ਇਹਨਾਂ ਦੇ ਲਈ ਤਾਂ ਮੈਂ ਹੁਣ ਜਿਹੜਾ ਜੀ ਪ੍ਰਸ਼ਾਸਨ ਨਾਲ ਵੀ ਗੱਲ ਕਰਕੇ ਹਟਿਆ, ਫਿਲੌਰ ਵੀ ਗੱਲ ਕੀਤੀ ਹੈ, ਜਲੰਧਰ ਵੀ ਗੱਲ ਕੀਤੀ ਹੈ, ਤਾਂ ਮੈਨੂੰ ਲੱਗਦਾ ਬਈ ਥੋੜ੍ਹੀ ਦੇਰ ਬਾਅਦ ਜਿਹੜਾ ਹੈਗਾ ਇਹਨਾਂ ਨੂੰ ਇਹਨਾਂ ਦਾ ਪ੍ਰਬੰਧ ਕਰਦੇ ਹਾਂ, ਕਿਤੇ ਨਾ ਕਿਤੇ ਇਹਨੂੰ ਠਹਿਰਾਉਂਦੇ ਹਾਂ, ਅਤੇ ਉਦੋਂ ਬਾਅਦ ਵਿੱਚ ਜਿਹੜਾ ਹੈਗਾ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਵੀ ਜਿਹੜਾ ਇਹਨਾਂ ਦਾ ਲੈਚੇ ਵੀ ਇਹਨਾਂ ਨੇ ਜਾਣਾ ਕਿੱਥੇ ਹੈ ਉੱਥੇ ਲਈ ਜਿਹੜਾ ਗੱਲ ਕਰਕੇ ਪ੍ਰਸ਼ਾਸਨ ਦੇ ਥਰੂ ਇਹਨਾਂ ਨੂੰ ਜਿਹੜਾ ਉੱਥੇ ਪਹੁੰਚਾਈਏ, ਕੋਸ਼ਿਸ਼ ਕਰਦੇ ਹਾਂ ਜੀ ਇਹ ਜਿਹੜੀ ਹੈ। ਔਰ ਮੈਨੂੰ ਲੱਗਦਾ ਵੀ ਜਿਹੜਾ ਹੈ ਜਿਹੜਾ ਮਹੀਨਾ ਤਾਂ ਤਕਰੀਬਨ ਹੋ ਗਿਆ, ਇਹ ਪਹਿਲਾਂ ਹੀ ਹੋ ਜਾਣੀ ਚਾਹੀਦੀ ਸੀ, ਇਹ ਮੁਸ਼ਕਿਲਾਂ ਹੀ ਨਾ ਆਉਂਦੀਆਂ, ਜਿੱਥੇ ਜਿੱਥੇ ਕੋਈ ਠਹਿਰਾ ਉੱਥੇ ਪਹੁੰਚ ਜਾਂਦਾ, ਪਰ ਨਹੀਂ ਹੋਇਆ। ਉਹਦੇ ਲਈ ਹੁਣ ਜਿਹੜਾ ਹੈ ਇਹਦੇ ਲਈ ਸਰਕਾਰ ਵੀ ਧਿਆਨ ਦਊਗੀ, ਅਤੇ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਵੀ ਇਹਨਾਂ ਦਾ ਜਿਹੜਾ ਪ੍ਰਬੰਧ ਕਰਕੇ ਇਹਨਾਂ ਨੂੰ ਆਪਣੇ ਪਰਿਵਾਰਾਂ ਤੱਕ ਪਹੁੰਚਾਈਏ।